जो आप पिछले दिनी रहीम खान वाला चैप्टर पढ़ते पे हैं, शुरुआत कहानी से वो देखिया भी रहीम खान का नेचर किदां दा, पिंड दे लोग उहदे बारे की सोचते ने, उहदे परिवार विच उहदा बेटा बूंदू ते एक नूरू, वह दोनों उन्हों छड के चल जाते हैं, तो हुण उहदी वाइफ भी उन्हों छड के अपने ब्रदर को जा चुकी हुंदी। इन्नी कहानी आप पढ़ चुके हैं। इस तो अगे एज आ यूथ तो आप पढ़ांगे, जब वो जवान ही तो वह मतलब किस तरह का उहदा सुभा हुंदा है, इहो जिहा आप देखते हैं। एज आ यूथ देयर हैड बीन नन इन द विलेज टू बीट हिम इन फीट्स ऑफ एथलैटिक्स स्किल्स। जब वो नौजवान ही पिंड च कोई भी इदां दा नहीं हैगा भी उन्हों हरा सके, वो इदा के कारनामे करता हूँ कि भावें वह रैसलिंग कुश्ती दे विच कबड्डी दे विच जा तैरना पानी दे विच कैनाल ब्रिज तो छलांग मार के गोता लाना पानी दे विच कोई भी उहदा मुकाबला नहीं कर सकता, वह इन्ना चुस्त है। तो एक लड़की नूं भी वह पसंद करता है, तो होर की करना चाहता है, वह सर्कस नूं जॉइन करना चाहता है, जो भी पिंड च करतब दिखाउण आउंदे होणगे उहनां दे नाल वह रल के सर्कस का एक आर्टिस्ट बनना चाहता है। उहनूं इंज लगता है कि जिहड़ी सर्कस आ वह उहदे जिद्दां उहदा शौक है, अंबीशन है, अथलैटिक स्किल्स उहदे कोल हैगियां ही काफ़ी, तो सर्कस विच उहनां नूं दिखा के अपना अपने फीम हासिल कर सकता है, लोगों च मशहूर हो सकता है। दिलों उहदा ये किता ही कैरियर ही भी वह चाहता ही इहो जिहा काम करना, घूमना चाहता ही एक पिंड तो दूजे पिंड, एक शहर तो दूजे शहर से मशहूर होना चाहता ही, फेम हासिल करना चाहता है। आप एक इतने लाइन नहीं पढ़ी, ही हैड लव्ड अ गर्ल, एक लड़की नूं ही पसंद करता है, उहदा नाम ही राधा। इतने देखो आ गया एंड इन राधा, राधा चो की देखता है, राधा कौन ही, डॉटर ही रामचरण की, जिहड़ा पिंड का बाणिया ही, बाणिया में भी ब्राह्मण होगा कुछ इस इहोजे धर्म नाल रिलेटिड ही। ही थॉट ही हैड फाउंड हिज सोलमेट, उहनूं इंज लगता ही कि राधा दे विच ओ अपनी सोलमेट उहनूं लभदी पई है, कि राधा नाल ओ रिश्ता जोड़ना चाहुंदा ही। ही हैड फस्ट नोटिस्ड हर वाचिंग हिम एट आ रैसलिंग मैच, राधा नूं पहली बार उहने कित्थे देखिया ही, राधा राधा उहदा ध्यान गया कि राधा एक रैसलिंग मैच दे विच उहनूं नोटिस जिद्दां उहनूं देखदी पई, वाच करदी पई, उहने इह नोटिस कीता ही रहीम खान ने, इह उहदे लई बड़ी ग्रेट ग्रेटेस्ट मूवमेंट ही उहदे जीवन दी, उहदी लाइफ दी। ही हैड फाउंड राधा लुकिंग एट हिम विद द लाइट ऑफ लव इन हर आइज, जिद्दां ही उहने हराया अपने कंपीटेंट नूं जिहड़ा वी उहदे नाल रैसलिंग च मुकाबला करदा पिया ही, उन्हें की देखिया भी राधा राधा उहदे वल देखदी पई है। आफ्टर दैट देयर हैड बीन अ फ्यू ब्रीफ एंड फर्टिव मीटिंग्स वैन द अनलेटर्ड बट रोमेंटिक यूथ हैड डिकलेयर्ड हिज लव इन पैशनेट थ्रू हाल्टिंग वर्ड्स। हाल्टिंगली हुंदा वा जिदा हिचकचाउणा, ये जिहड़े ये राधा ते रहीम खान ने जद अपना जिदा प्यार दा इजहार किया तो बड़ा ही हिचकचा के किया, तो फिर इन्हां दी मीटिंग्स जो भी इन्हां ने मिलना ही वह सब चलन डै पिया। पर इहदे पेरेंट्स जिहड़े ही रहीम खान दे, उन्होंने इहदे दोवें सुपने दोवें शौक मार दिते, सर्कस जॉइन करना चाहता है तो राधा नाल मैरिज करना चाहता है, दोवें सुपने किन्हां ने खत्म कर दिते इहदे माता पिता ने। सर्कस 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 बारे इहदे माता पिता की सोचते ही भी सर्कस जिहड़ा ये सर्कस वाला किता हुंदा काम हुंदा ये बड़ा ही लो लैवल का वा, एक एक जिहड़ा जिमीदार हुंदा रिस्पैक्टेबल पीजेंट हुंदा वा उहदे लई सर्कस आर्टिस्ट बनना एक बड़ा ही घटिया काम इन्हां नूं लगदा है। ते इन इहदे जिहड़े रहीम खान दे फादर ही ग्रैंड फादर ही इन्हां दे पूर्वज अनसैसटर जो भी पिछले पेरेंट्स ही इन्हां दे, वो सारे की करदे ही खेती करदे ही, टिल्ट दा लैंड मतलब खेती च कुछ बीजना, खेती नाल रिलेटिड किते काम इहो जिहा सारा कुछ। ते रहीम खान नूं वी कहिंदे इहो ही करना चाहीदा ही। ते रही गल राधा नाल विआह दी मैरिज दी, राधा एक हिंदू ही,
ਤੇ ਇਹ ਵੀ ਇੱਕ ਬੜਾ ਹੀ ਇਰਰਲੀਜੀਅਸ ਤੇ ਇਨਫੇਮਸ ਆਈਡੀਆ ਉਹਨਾਂ ਨੂੰ ਲੱਗਾ ਵੀ ਕਿਉਂਕਿ ਰਹੀਮ ਖਾਨ ਖੁਦ ਮੁਸਲਿਮ ਹੀ ਮੁਸਲਿਮ ਇੰਟਰਕਾਸਟ ਇਹਨਾਂ ਨੂੰ ਲੱਗਾ ਵੀ ਏਦਾਂ ਨਹੀਂ ਹੋਣਾ ਚਾਹੀਦਾ ਆਪਣੀ ਜਾਤ ਵਿੱਚ ਹੀ ਵਿਆਹ ਹੋਣਾ ਚਾਹੀਦਾ ਇਹਦੇ ਪੇਰੈਂਟਸ ਨੂੰ ਏਦਾਂ ਲੱਗਾ ਇਸ ਪੈਰਾਗ੍ਰਾਫ ਦੇ ਵਿੱਚ ਰਹੀਮ ਖਾਨ ਦੀ ਯੰਗ ਸਟੇਟ ਦੀ ਜੋ ਵੀ ਹੈਗੀ ਡਿਟੇਲ ਹੈ ਵੀ ਉਹ ਉਹਦਾ ਕਿਹਦੇ ਵਿੱਚ ਇੰਟਰਸਟ ਸੀ ਕਬੱਡੀ ਰੈਸਲਿੰਗ ਡਾਈਵਿੰਗ ਇਹ ਸਾਰਾ ਕੁਝ ਇਹ 'ਚ ਦੱਸਿਆ ਗਿਆ ਅਤੇ ਉਹ ਕਿਹੜਾ ਪ੍ਰੋਫੈਸ਼ਨ ਚੁਣਨਾ ਚਾਹੁੰਦਾ ਸੀ ਸਰਕਸ ਆਰਟਿਸਟ ਬਣਨਾ ਚਾਹੁੰਦਾ ਸੀ ਅਤੇ ਇੱਕ ਲੜਕੀ ਦੀ ਇੱਥੇ ਗੱਲ ਹੋਈ ਰਾਧਾ ਦੀ ਉਹਦੇ ਫਾਦਰ ਦਾ ਨਾਮ ਰਾਮ ਚਰਨ ਸੀ ਅਤੇ ਕੀ ਡਿਟੇਲ ਹੀ ਉਹ ਆਪਾਂ ਇਹ 'ਚ ਪੜ੍ਹ ਲਈ ਫੋਰ ਸਮ ਟਾਈਮ ਰਹੀਮ ਖਾਨ ਵਿਦ ਯੂਥਫੁਲ ਰਿਸੈਂਟਮੈਂਟ ਟੋਇਡ ਵਿਦ ਦਾ ਆਈਡੀਆ ਆਫ ਓਪਨ ਰਿਬੀਲੀਅਨ ਰਿਬਲ ਹੁੰਦੇ ਬਾਗੀ ਹੋ ਜਾਣਾ ਜਿੱਦਾਂ ਰਹੀਮ ਖਾਨ ਦੇ ਮਨ 'ਚ ਵੀ ਗੁੱਸਾ ਸੀ ਵੀ ਮੈਂ ਥੋੜ੍ਹਾ ਕੁ ਚਿਰ ਤੇ ਉਹਨੇ ਬਗਾਵਤ ਜੀ ਕੀਤੀ ਨਾਰਾਜ਼ ਰਿਹਾ ਆਪਣੇ ਪੇਰੈਂਟਸ ਦੇ ਨਾਲ ਪਰ ਬਾਅਦ ਦੇ ਵਿੱਚ ਜਿੱਦਾਂ ਹੀ ਮਤਲਬ ਵੀ ਝੁਕਣਾ ਪਿਆ ਉਹਨੂੰ ਵੀ ਆਪਣੇ ਮਾਤਾ ਪਿਤਾ ਦਾ ਕਹਿਣਾ ਮੰਨਣਾ ਪਿਆ ਜਿੱਦਾਂ ਹੀ ਉਹ ਚਾਹੁੰਦੇ ਸੀ ਜੋ ਹੀ ਉਹਦੇ ਫਾਦਰ ਚਾਹੁੰਦੇ ਸੀ ਜਿਹਦੇ ਨਾਲ ਮੈਰਿਜ ਕਰਾਉਣਾ ਚਾਹੁੰਦੇ ਸੀ ਸ਼ਾਇਦ ਇਹੋ ਹੀ ਅੱਗੇ ਕਹਾਣੀ ਵਿੱਚ ਹੋਊਗਾ ਇਸ ਤੋਂ ਅੱਗੇ ਅੱਗੇ ਦੇਖਦੇ ਹਾਂ ਆਪਣੇ ਕੋਲ ਕੀ ਹੈਗਾ ਏ ਅੱਗੇ ਨੈਕਸਟ ਦੇਖਿਓ ਨੈਕਸਟ ਕੀ ਹੈਗਾ ਹੁਣ ਇਹਨੇ ਥੋੜ੍ਹਾ ਚਿਰ 'ਤੇ ਬਗਾਵਤ ਕੀਤੀ ਪਰ ਫਿਰ ਵੀ ਇਹਨੂੰ ਆਪਣੇ ਪਿਤਾ ਦਾ ਕਹਿਣਾ ਮੰਨਣਾ ਪਿਆ ਕੁਝ ਦਿਨਾਂ ਬਾਅਦ ਸਰਕਸ 'ਤੇ ਪਿੰਡ 'ਚੋਂ ਚੱਲ ਗਈ ਕਿਉਂਕਿ ਸਰਕਸ ਵਾਲੇ ਪਿੰਡ ਵਿੱਚ ਹੀ ਅਤੇ ਰਹੀਮ ਖਾਨ ਦੇ ਮਨ 'ਚ ਵੀ ਮੈਂ ਵੀ ਇਹਨਾਂ ਨੂੰ ਜੁਆਇਨ ਕਰ ਲਾਂ ਸਰਕਸ ਪਿੰਡ 'ਚੋਂ ਚੱਲ ਗਈ ਬਿਨਾਂ ਰਹੀਮ ਖਾਨ ਦੇ ਰਹੀਮ ਖਾਨ ਨਹੀਂ ਜਾ ਸਕਿਆ ਉਹਨਾਂ ਨੂੰ ਅਤੇ ਜਿਹੜਾ ਫਰਟਿਵ ਹੁੰਦਾ ਚੋਰੀ ਚੋਰੀ ਜੋ ਵੀ ਇਹ ਮਤਲਬ ਰੋਮਾਂਸ ਚੱਲਦਾ ਸੀ ਇਹਦਾ ਰਾਧਾ ਦੇ ਨਾਲ ਉਹ ਵੀ ਖਤਮ ਹੋ ਗਿਆ ਅਚਾਨਕ ਅਬਰਪਟ ਅਚਾਨਕ ਨੂੰ ਕਹਿੰਦੇ ਆ ਰਹੀਮ ਖਾਨ ਫਾਦਰ ਜਿਹੜੇ ਸੀ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਰਾਮਚਰਨ ਨੂੰ ਸਲਾਹ ਦਿੱਤੀ ਸੁਜੈਸ਼ਨ ਦਿੱਤੀ ਰਾਮਚਰਨ ਨੂੰ ਕਿਸੇ ਤਰੀਕੇ ਨਾਲ ਉਹਨਾਂ ਨੇ ਗੱਲਬਾਤ ਦੇ ਵਿੱਚ ਸਲਾਹ ਦੇ ਦਿੱਤੀ ਰਾਮਚਰਨ ਦੀ ਬੇਟੀ ਹੀ ਰਾਧਾ ਵੀ ਜਿਹੜੀ ਤੇਰੀ ਡਾਟਰ ਹੈ ਇਹ ਹੁਣ 15 ਸਾਲ ਦੀ ਹੋ ਗਈ ਹੈ ਅਤੇ ਇਹਦਾ ਮਤਲਬ ਵਿਆਹ ਕਰ ਦੇਣਾ ਚਾਹੀਦਾ ਵੀ ਕਿਸੇ ਤਰੀਕੇ ਨਾਲ ਉਹਨੇ ਉਹਨੂੰ ਸਮਝਾ ਦਿੱਤਾ ਰਾਮਚਰਨ ਨੂੰ ਵੀ ਕੋਈ ਡਿਜ਼ਾਸਟਰ ਜਿੱਦਾਂ ਵਿਨਾਸ਼ ਨਾ ਹੋ ਜੇ ਕੋਈ ਗਲਤ ਸਟੈਪ ਨਾ ਚੁੱਕਿਆ ਜਾਵੇ ਇਹ ਤੋਂ ਪਹਿਲਾਂ ਆਪਣੀ ਬੇਟੀ ਦਾ ਇਹਨੂੰ ਵਿਆਹ ਕਰ ਦੇਣਾ ਚਾਹੀਦਾ ਵੀ ਦੇਰ ਨਾਲ ਵਿਆਹ ਦੇ ਕੋਈ ਗਲਤ ਨਤੀਜੇ ਕੋਨਸੀਕੁਐਂਸਿਸ ਨਤੀਜੇ ਹੀ ਨਤੀਜੇ ਨਿਕਲ ਸਕਦੇ ਵਿਦ ਆ ਫਿਊ ਵੀਕਸ ਰਾਧਾ ਵਾਸ ਮੈਰੀ ਟੂ ਰਾਮ ਲਾਲ ਕੁਝ ਹੀ ਹਫ਼ਤਿਆਂ ਦੇ ਵਿੱਚ ਰਾਧਾ ਦਾ ਵਿਆਹ ਹੋ ਗਿਆ ਰਾਮ ਲਾਲ ਦੇ ਨਾਲ ਰਾਧਾ ਰਹੀਮ ਖਾਨ ਨਾਲ ਵਿਆਹ ਕਰਨਾ ਚਾਹੁੰਦੀ ਅਤੇ ਉਹਦਾ ਵਿਆਹ ਹੋ ਗਿਆ ਰਾਮ ਲਾਲ ਨਾਲ ਰਾਮ ਲਾਲ ਕੌਣ ਸੀ ਇੱਕ ਮਿਡਲ ਏਜ ਵੀ ਰਾਧਾ ਤੋਂ ਕਾਫ਼ੀ ਵੱਡੀ ਉਮਰ ਦਾ ਹੋਊਗਾ ਪੋਰਟੇਬਲ ਬਾਣੀਆਂ ਪੇਟ ਨਿਕਲਿਆ ਹੋਊਗਾ ਮੋਟਾ ਜਿਹਾ ਬਾਣੀਆਂ ਹੀ ਲਾਗਲੇ ਪਿੰਡ ਦਾ ਕਿਉਂਕਿ ਰਾਧਾ ਵੀ ਹਿੰਦੂ ਸੀ ਅਤੇ ਬਾਣੀਏ ਨਾਲ ਹੀ ਉਹਦਾ ਵਿਆਹ ਹੋ ਗਿਆ ਵਿਦ ਅ ਫਿਊ ਸੈਡ ਟੀਅਰਸ ਸ਼ੈੱਡ ਇਨ ਦਾ ਸੋਲੀਟਿਊਡ ਆਫ ਦਾ ਨਾਈਟ ਇਨ ਮੈਮਰੀ ਆਫ ਆਰ ਹੋਪਲੈਸ ਰਹਾਮਸ ਰੋਮਾਂਸ ਵਿਦ ਰਹੀਮ ਖਾਨ ਕਾਫ਼ੀ ਜਿੱਦਾਂ ਉਹ ਉਸ ਟਾਈਮ ਉਹਦੀ ਕੰਡੀਸ਼ਨ ਇੱਦਾਂ ਦੀ ਕਾਫ਼ੀ ਉਦਾਸ ਹੁੰਦੀ ਰਾਧਾ ਰੋਂਦੀ ਹੈ
ਕਿਹਨੂੰ ਯਾਦ ਕਰਕੇ ਰੋਂਦੀ ਹੁੰਦੀ ਆ ਵੀ ਜੋ ਉਹਨਾਂ ਦਾ ਜੋ ਕਹਾਣੀ ਖਤਮ ਹੋ ਗਈ ਰਹੀਮ ਖਾਨ ਨਾਲ ਇਹੋ ਚੀਜ਼ ਉਹ ਯਾਦ ਕਰਕੇ ਰੋਂਦੀ ਹੁੰਦੀ ਪਰ ਫਿਰ ਉਹ ਆਪਣੀ ਕਿਸਮਤ ਨੂੰ ਪੱਲੇ ਬੰਨ ਲੈਂਦੀ ਆ ਫੇਟ ਕਿਸਮਤ ਨੂੰ ਕਹਿੰਦੇ ਵੀ ਜੋ ਕਿਸਮਤ ਨੂੰ ਮਨਜ਼ੂਰ ਹੈ ਉਹਦੇ ਥਰੂ ਹੀ ਉਹ ਟਲ ਜਾਂਦੀ ਹੈ ਉਸ ਤੋਂ ਬਾਅਦ ਫਿਰ ਉਹ ਉਹਦੇ ਕਿੰਨੇ ਬੱਚੇ ਹੁੰਦੇ ਆ ਹਾਫ ਆ ਡਜ਼ਨ ਚਿਲਡਰਨ ਅੱਧੀ ਦਰਜਨ ਬੱਚਿਆਂ ਨੂੰ ਜਨਮ ਦਿੰਦੀ ਹੈ ਰਾਧਾ ਰਹੀਮ ਖਾਨ ਆਲਸੋ ਗੋਟ ਮੈਰਿਡ ਰਹੀਮ ਖਾਨ ਦਾ ਵੀ ਵਿਆਹ ਹੋ ਜਾਂਦਾ ਕਿਉਂਕਿ ਉਹਦੇ ਕੋਲ ਵੀ ਕੋਈ ਚੋਇਸ ਨਹੀਂ ਬਚੀ ਹੁੰਦੀ ਰਾਧਾ ਦੀ ਮੈਰਿਜ ਹੋ ਗਈ ਹੁੰਦੀ ਅਤੇ ਇੱਧਰ ਰਹੀਮ ਖਾਨ ਦੀ ਵੀ ਮੈਰਿਜ ਹੋ ਜਾਂਦੀ ਹਿਸ ਪੇਰੈਂਟਸ ਸਿਲੈਕਟਿਡ ਦਾ ਗਰਲ ਉਹਦੇ ਮਾਤਾ ਪਿਤਾ ਰਹੀਮ ਖਾਨ ਦੇ ਆਪ ਲੜਕੀ ਨੂੰ ਲੱਭਦੇ ਤਰੀਕ ਨਿਸ਼ਚਿਤ ਹੋ ਜਾਂਦੀ ਮੈਰਿਜ ਦੀ ਅਤੇ ਕੁਝ ਜੋ ਵੀ ਗੌਡੀ ਗੌਡੀ ਭੜਕੀਲੇ ਕੱਪੜੇ ਜੋ ਮੈਰਿਜ 'ਤੇ ਪਾਉਂਦੇ ਆ ਉਹਨਾਂ ਦੇ ਔਰਡਰ ਦੇ ਦਿੱਤੇ ਜਾਂਦੇ ਮੰਗਾ ਲਏ ਜਾਂਦੇ ਅਤੇ ਜੋ ਵੀ ਬ੍ਰਾਈਡ ਲਾੜੀ ਲਈ ਜੋ ਜੋ ਚਾਹੀਦਾ ਹੁੰਦਾ ਹੈ ਔਰਨਾਮੈਂਟਸ ਜਿਹੜੇ ਜਿਹੜੇ ਉਹ ਸਾਰੇ ਮੰਗਾ ਲਏ ਜਾਂਦੇ ਅਤੇ ਘੋੜੀ ਘੋੜੀ 'ਤੇ ਚਾੜਨ ਲਈ ਉਹਨੂੰ ਤਿਆਰ ਕਰ ਦਿੱਤਾ ਜਾਂਦਾ ਰਹੀਮ ਖਾਨ ਨੂੰ ਅਤੇ ਬੈਂਡ ਬਾਜਾ ਬਰਾਤ ਸਾਰਾ ਬਰਾਸ ਬੈਂਡ ਸਭ ਕੁਝ ਤਿਆਰ ਹੋ ਜਾਂਦਾ ਅਤੇ ਕਿੱਥੇ ਚੱਲ ਜਾਂਦੇ ਆ ਲੜਕੀ ਦੇ ਘਰ ਜਿੱਥੇ ਕੀ ਹੋਣਾ ਹੁੰਦਾ ਨਿਕਾਹ ਮੁਸਲਿਮ ਦੇ ਵਿੱਚ ਵਿਆਹ ਨਿਕਾਹ ਨੂੰ ਕਿਹਾ ਜਾਂਦਾ ਹੈ ਨਿਕਾਹ ਹੋਣਾ ਹੁੰਦਾ ਬਸ ਡਿਊਲੀ ਪਰਫੋਰਮਡ ਦੋਵਾਂ ਦਾ ਜਿੱਦਾਂ ਲੜਕੀ ਲੜਕੀ ਦਾ ਜੋ ਵੀ ਵਿਆਹ ਹੋਣਾ ਹੁੰਦਾ ਉੱਥੇ ਟੂ ਦਾ ਕਾਜੀ ਫੋਰਮਲ ਕੁਐਸਚਨ ਅਤੇ ਮੁਸਲਮਾਨਾਂ ਦੇ ਵਿੱਚ ਕਾਜੀ ਇੱਕ ਰਿਲੀਜੀਅਸ ਪਰਸਨ ਹੁੰਦਾ ਹੈ ਜਿਹੜਾ ਕੁਝ ਸਵਾਲ ਪੁੱਛਦਾ ਵਾ ਜਿੱਦਾਂ ਕਬੂਲ ਹੈ ਕਰਕੇ ਇਸ ਤਰ੍ਹਾਂ ਅਤੇ ਰਹੀਮ ਖਾਨ ਜਿਹੜਾ ਵਾ ਮਕੈਨੀਕਲੀ ਨੋਡਿਡ ਹਿਸ ਨੋਡਿਡ ਹਿਲਾਉਣਾ ਆਪਣੀ ਗਰਦਨ ਹਿਲਾ ਦਿੰਦਾ ਮੂੰਹ ਤਾਂ ਨਹੀਂ ਬੋਲਦਾ ਕਬੂਲ ਹੈ ਕਿਉਂਕਿ ਉਹ ਵੀ ਬੜਾ ਨਿਰਾਸ਼ ਜਿਹਾ ਹੀ ਹੁੰਦਾ ਬਸ ਉਹ ਗਰਦਨ ਹੀ ਹਿਲਾਉਂਦਾ ਐਂਡ ਐਨੀ ਅਦਰ ਕੋਰਸ ਵਾਸ ਇੰਪੋਸੀਬਲ ਕਿਉਂਕਿ ਉਹ ਕੋਈ ਬਗਾਵਤ ਹੁਣ ਕਰ ਹੀ ਨਹੀਂ ਸਕਦਾ ਹੁੰਦਾ ਹੋਰ ਕੋਈ ਜਵਾਬ ਵੀ ਨਹੀਂ ਦੇ ਸਕਦਾ ਹੁੰਦਾ ਇਹ ਤਾਂ ਨਾਮੁਮਕਿਨ ਹੀ ਹੁਣ ਚੀਜ਼ਾਂ ਅਤੇ ਉਹ ਜਿਹੜੀ ਜਿਹੜੀ ਲੜਕੀ ਨਾ ਉਹਦਾ ਵਿਆਹ ਹੋਣ ਡਿਆ ਹੁੰਦਾ ਉਹਨੂੰ ਉਹਨੂੰ ਕੋਈ ਸਵਾਲ ਹੀ ਨਹੀਂ ਪੁੱਛਦਾ ਵੀ ਉਹਦੀ ਕੋਈ ਫਿਕਰ ਹੀ ਨਹੀਂ ਕਰਦਾ ਵੀ ਇਹਨੂੰ ਮਨਜ਼ੂਰ ਹੈ ਕਿ ਨਹੀਂ ਉਹਨੂੰ ਵੀ ਉਹਦੀ ਕਿਸਮਤ 'ਤੇ ਹੀ ਸੁੱਟ ਦਿੱਤਾ ਜਾਂਦਾ ਅਤੇ ਸੈਰੇਮਨੀ ਦੇ ਬਾਅਦ ਰਹੀਮ ਖਾਨ ਫਾਦਰ ਇਨ੍ਹਾਂ ਮੂਡ ਆਫ ਸੈਲਫ ਕੰਗਰੈਚੁਲੇਸ਼ਨ ਜਿੱਦਾਂ ਹੀ ਉਹਨਾਂ ਦਾ ਨਿਕਾਹ ਪੂਰਾ ਹੋ ਜਾਂਦਾ ਰਹੀਮ ਖਾਨ ਦੇ ਜਿਹੜੇ ਪਿਤਾ ਹੁੰਦੇ ਉਹ ਆਪਣੇ ਆਪ 'ਤੇ ਖੁਸ਼ ਹੁੰਦੇ ਆਪਣੇ ਆਪ ਨੂੰ ਮੁਬਾਰਕ ਦੇਣ ਡਏ ਹੁੰਦੇ ਅਤੇ ਆਪਣੀ ਵਾਈਫ ਨੂੰ ਵੀ ਕਹਿਣ ਡਏ ਹੁੰਦੇ ਆ ਵੀ ਕਿੱਦਾਂ ਇਹਨੂੰ ਮੈਂ ਆਪਣੇ ਕਹਿਣੇ ਵਿੱਚ ਲੈਂਦਾ ਦੇਖਿਆ ਮਤਲਬ ਇਸ ਤਰ੍ਹਾਂ ਥੋੜ੍ਹਾ ਈਗੋ ਦੇ ਵਿੱਚ ਕਹਿਣ ਡਏ ਹੁੰਦੇ ਅਤੇ ਉਹਨੂੰ ਕਹਿੰਦੇ ਹੁੰਦੇ ਵੀ ਤੈਨੂੰ ਇਹੋ ਡਰ ਸੀ ਵੀ ਇਹ ਸ਼ਾਇਦ ਆਪਾਂ ਜੋ ਅਰੇਂਜਮੈਂਟ ਕੀਤਾ ਵਾ ਵਿਆਹ ਵਿਊ ਦਾ ਸ਼ਾਇਦ ਉਹਦਾ ਉਹਨੂੰ ਇਹ ਨਹੀਂ ਮੰਨੂਗਾ ਅਤੇ ਪਰ ਦੇਖ ਮੈਂ ਕਿਵੇਂ ਇਹਨੂੰ ਮਨਾ ਲਿਆ ਆਪਣੀ ਵਾਈਫ ਨੂੰ ਇੱਦਾਂ ਕਹਿਣ ਡਿਆ ਹੁੰਦੇ ਕਹਿੰਦਾ ਮੈਂ ਜਾਣਦਾ ਨੌਜਵਾਨਾਂ ਨੂੰ ਯੰਗਸਟਰ ਨੂੰ ਇਹ ਰੈਸਟਲੈਸ ਹੋ ਜਾਂਦੇ ਬੇਚੈਨ ਹੋ ਜਾਂਦੇ ਜੇਕਰ ਇਹਨਾਂ ਦਾ ਵਿਆਹ ਡਿਲੇਅ ਕਰ ਦਿੱਤਾ ਜਾਵੇ ਦੇਰੀ ਨਾ ਕੀਤਾ ਜਾਵੇ ਅਤੇ ਇਸੇ ਕਰਕੇ ਮਤਲਬ ਇਹੋ ਜਿਹੀ ਗੱਲ ਉਹ ਕਹਿੰਦਾ ਦੈਟਸ ਵਾਈ ਅਵਰ ਫਾਦਰ ਬਿਲੀਵਡ ਇਨ ਮੈਰਿੰਗ ਅਵੇ ਦੇਅਰ ਚਿਲਡਰਨ ਅਰਲੀ ਤਾਂ ਹੀ ਉਹ ਕਹਿੰਦਾ ਵੀ ਸਾਡੇ ਜਿਹੜੇ ਪਿਤਾ ਪਿਤਾ ਹੀ ਪੁਰਾਣੇ ਬਜ਼ੁਰਗ ਦਾਦਾ ਜੀ ਹੀ ਉਹ ਇਹੋ ਇਹ 'ਚ ਵਿਸ਼ਵਾਸ ਰੱਖਦੇ ਵੀ ਵਿਆਹ ਜਲਦੀ ਤੋਂ ਜਲਦੀ ਬੱਚਿਆਂ ਦਾ ਹੋ ਜਾਣਾ ਚਾਹੀਦਾ ਕਹਿੰਦਾ ਹੁਣ ਇਹ ਸਹੀ ਰਹੂਗਾ ਰਹੀਮ ਖਾਨ ਬਾਰੇ ਕਹਿੰਦਾ ਐਟ ਦੈਟ ਵੈਰੀ ਮੂਮੈਂਟ ਸਟੈਂਡਿੰਗ ਔਨ ਦਾ ਥਰੈਸ਼ਹੋਲਡ ਆਫ ਦਾ ਰੂਮ ਵੇਅਰ ਹਿਸ ਵਾਈਫ ਅਵੇਟਿਡ ਹਿਮ ਮੱਚ ਐਸ ਆ ਸ਼ੀਪ ਅਵੇਟਿਡ ਦਾ ਬੁਚਰ ਉਹਨਾਂ ਨੇ ਕਿਹਾ ਵੀ ਜਿੱਦਾਂ ਹੀ ਇਹਨਾਂ ਦੀ ਆ ਮੈਰਿਜ ਕੰਪਲੀਟ ਹੁੰਦੀ ਆ ਅਤੇ ਫਿਰ ਰਹੀਮ ਖਾਨ ਦੀ ਵਾਈਫ ਜਿਹੜੀ ਉਹਦਾ ਇੰਤਜ਼ਾਰ ਇੱਦਾਂ ਕਰਨ ਦੀ ਹੁੰਦਾ ਇੱਕ ਭੇਡ ਬੁੱਚੜ ਦਾ ਇੰਤਜ਼ਾਰ ਕਰਨ ਦੀ ਹੁੰਦੀ ਵੀ ਇਸ ਤਰ੍ਹਾਂ ਦਾ ਇੱਥੇ ਵਰਡ ਵਰਤਿਆ ਬਾਕੀ ਇਹੋ ਹੀ ਆ ਵੀ ਰਹੀਮ ਖਾਨ ਮੇਡ ਆ ਟੈਰੀਬਲ ਰਿਜ਼ੋਲਵ ਟੂ ਅਵੈਂਜ ਹਿਮਸੈਲਫ ਔਨ ਹਿਸ ਪੇਰੈਂਟਸ ਹਿਸ ਫੈਮਿਲੀ ਸੋਸਾਇਟੀ ਹੀ ਟੈਲਡ ਦੈਮ ਆਲ ਰਿਸਪੋਂਸੀਬਲ ਫੋਰ ਦਾ ਫਰਸਟ੍ਰੇਸ਼ਨ ਆਫ ਹਿਸ ਲਾਈਫ ਡਰੀਮ ਐਂਡ ਇਨ ਹਿਸ ਕਨਫਿਊਜ਼ਡ ਇਲੋਜੀਕਲ ਮਾਈਂਡ ਹੀ ਰਿਗਾਰਡਿਡ ਹਿਸ ਬ੍ਰਾਈਡ ਐਜ ਦਾ ਸਿੰਬਲ ਆਫ ਪ੍ਰੋਸੀਕਿਊਸ਼ਨ ਟੂ ਵਿਚ ਹੀ ਹੈਡ ਬੀਨ ਸਬਜੈਕਟਿਡ ਹੁਣ ਇਸ ਪੈਰੇ 'ਚ ਇਹ ਹੋਈ ਕਿਹਾ ਵੀ ਰਹੀਮ ਖਾਨ ਨਾਲ ਜੋ ਵੀ ਹੋਇਆ ਜੋ ਵੀ ਉਹਦੇ ਅੰਬੀਸ਼ਨ ਮਾਰੇ ਗਏ ਉਹ ਸਾਰਿਆਂ ਦੇ ਲਈ ਕਿਹਨੂੰ ਜ਼ਿੰਮੇਵਾਰ ਸਮਝਣ ਡੈ ਪਿਆ ਸੀ ਆਪਣੀ ਪਤਨੀ ਨੂੰ ਉਹਨੂੰ ਇੰਜ ਲੱਗਦਾ ਸੀ ਵੀ ਜੋ ਵੀ ਉਹਦੇ ਲਾਈਫ 'ਚ ਪਰੇਸ਼ਾਨੀ ਹੈ ਸੁਸਾਇਟੀ ਨਾਲ ਉਹਦੀ ਵਿਗੜੀ ਆ ਫੈਮਿਲੀ ਨਾਲ ਉਹਦੀ ਵਿਗੜੀ ਆ ਪੇਰੈਂਟਸ ਨਾਲ ਸਭ ਕੁਝ ਉਹਨੂੰ ਇੰਜ ਲੱਗਦਾ ਸੀ ਵੀ ਸਾਰੇ ਲਈ ਇਹਦੀ ਪਤਨੀ ਹੀ ਜ਼ਿੰਮੇਵਾਰ ਆ
ਤੇ ਉਹਦੇ ਜਿੱਦਾਂ ਸਰੀਰ ਦੇ ਵਿੱਚ ਇੱਕ ਲੋਹਾ ਜਿਹਾ ਫਸ ਜਾਂਦਾ ਵੀ ਪੂਰਾ ਸਖਤ ਹੋ ਗਿਆ ਹੀ ਇਹ ਵੀ ਕਿਸੇ ਦੀ ਪਰਵਾਹ ਨਹੀਂ ਕਰਦਾ ਤੇ ਹਰ ਇੱਕ ਨਾਲ ਰਿਊਟਲੀ ਜਿਹੜਾ ਵਾ ਕੀ ਲਿਖਿਆ ਇੱਥੇ ਔਨ ਹਰ ਹੀ ਵੁੱਡ ਰੀਕ ਹਿਸ ਵੈਂਗੀਰੈਂਸ ਆਇਰਨ ਐਂਟਡ ਜਿੱਦਾਂ ਬਦਲਾ ਲੈਣਾ ਉਹਨੇ ਵੈਂਗੀਰੈਂਸ ਦਾ ਮਤਲਬ ਤੇ ਇਹੋ ਹੀ ਆ ਆਇਰਨ ਐਂਟਡ ਹਿਸ ਕਾਇੰਡਲੀ ਸੋਲ ਐਸ ਹੀ ਰਿਊਟਲੀ ਪੁਸ਼ਟ ਓਪਨ ਦਾ ਡੋਰ ਠੀਕ ਹੈ ਇੱਥੇ ਜਿੱਦਾਂ ਦਾ ਉਹ ਬਿਹੇਵ ਕਰਦਾ ਵਾ ਖਿੱਚ ਕੇ ਦਰਵਾਜ਼ੇ ਨੂੰ ਮਾਰਦਾ ਹੋਊਗਾ ਵੀ ਉਹ ਆਪਣੀ ਸਖਤੀ ਦੀ ਵਿਖਾਉਂਦਾ ਉਸ ਜਗ੍ਹਾ ਤੇ ਇੱਥੋਂ ਤੱਕ ਦੇਖ ਲਿਓ ਤੁਸੀਂ ਵੀ ਬੁੱਕ ਦੇ ਉੱਪਰੋਂ ਬਾਕੀ ਨੈਕਸਟ ਸਟੋਰੀ ਅਗਲੇ ਦਿਨ ਪੜ੍ਹਾਂਗੇ।